ਤੁਸੀਂ ਦੇਖ ਰਹੇ ਹੋ ਸਾਂਝ ਟੀਵੀ ਨਿਊਜ਼ ਪੋਰਟਲ। ਬਟਾਲਾ ਵਿਖੇ ਸਾਂਝਾ ਅਧਿਆਪਕ ਮੋਰਚਾ ਦੇ ਬੈਨਰ ਸਣੇ ਸੈਂਕੜਿਆਂ ਦੀ ਤਾਦਾਦ 'ਚ ਇਕੱਠੇ ਹੋਏ ਅਧਿਆਪਕਾਂ ਨੇ ਪੰਜਾਬ ਸਰਕਾਰ ਦੇ ਖਿਲਾਫ਼ ਰੋਸ ਮਾਰਚ ਕੱਢਦੇ ਹੋਏ ਬਟਾਲਾ ਤੋਂ ਕਾਂਗਰਸ ਦੇ ਸਾਬਕਾ ਵਿਧਾਇਕ ਅਸ਼ਵਨੀ ਸੇਖੜੀ ਦੇ ਘਰ ਦਾ ਘਿਰਾਓ ਕੀਤਾ। ਇਸ ਮੌਕੇ ਪ੍ਰਦਰਸ਼ਨਕਾਰੀ ਅਧਿਆਪਕਾਂ ਦਾ ਕਹਿਣਾ ਸੀ ਕਿ ਉਹਨਾਂ ਦੀਆਂ ਮੰਗਾਂ ਪ੍ਰਤੀ ਸਰਕਾਰ ਗੰਭੀਰਤਾ ਨਾਲ ਫੈਸਲਾ ਨਹੀਂ ਲੈ ਰਹੀ, ਸਰਕਾਰ ਉਹਨਾਂ ਨੂੰ ਸਿਰਫ਼ ਭਰੋਸਾ ਹੀ ਦਿੰਦੀ ਹੈ। ਉਹਨਾਂ ਨਾਲ ਸਰਕਾਰ ਨੇ ਮੀਟਿੰਗ ਕਰਨ ਦਾ ਸਮਾਂ ਵੀ ਨਿਸ਼ਚਿਤ ਕੀਤਾ ਸੀ, ਲੇਕਿਨ ਉਹ ਵੀ ਰੱਦ ਕਰ ਦਿੱਤਾ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਇੰਨੀ ਘੱਟ ਤਨਖਾਹ ਨਾਲ ਉਹ ਆਪਣੇ ਘਰ ਦਾ ਗੁਜ਼ਾਰਾ ਕਿਵੇਂ ਚਲਾ ਸਕਦੇ ਹਨ, ਜਿਸ ਨੂੰ ਲੈ ਕੇ ਅਧਿਆਪਕਾਂ ਨੇ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਉਹ 18 ਤਰੀਕ ਨੂੰ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੇ ਘਰ ਦਾ ਘਿਰਾਓ ਕਰਨਗੇ ਅਤੇ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਉਦੋਂ ਤੱਕ ਸਰਕਾਰ ਦੇ ਖਿਲਾਫ਼ ਉਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਅੱਜ ਅਸੀਂ ਸਾਡੇ ਜ਼ਿਲ੍ਹੇ ਦੇ ਕਾਂਗਰਸੀ ਆਗੂ ਅਸ਼ਵਨੀ ਸੇਖੜੀ ਦੇ ਘਰ ਦਾ ਘਿਰਾਓ ਕੀਤਾ। ਅਸੀਂ ਇਹ ਘਿਰਾਓ ਉਹਨਾਂ ਦਾ ਇਸ ਕਰਕੇ ਕੀਤਾ ਕਿ ਉਹਨਾਂ ਨੇ ਅਧਿਆਪਕਾਂ ਬਾਰੇ ਜਿਹੜੀ ਚਰਚਾ ਚੱਲ ਰਹੀ ਹੈ ਟੀ ਵੀ ਨਿਊਜ਼ 'ਤੇ, ਉਹਦੇ 'ਤੇ ਅਧਿਆਪਕਾਂ ਦਾ ਪੱਖ ਨਹੀਂ ਸੁਣਿਆ, ਜਦਕਿ ਉਹਨਾਂ ਨੇ ਸਰਕਾਰ ਦਾ ਹੀ ਪੱਖ ਲਿਆ। ਅਸੀਂ ਸਮਝਦੇ ਹਾਂ ਕਿ ਸਾਡੇ ਜਿਹੜੇ ਅਧਿਆਪਕ ਨੂੰ ਅਧਿਆਪਕਾਂ ਦਾ ਜਿਹੜਾ ਪੱਖ ਸੁਣਨਾ ਚਾਹੀਦਾ, ਤਾਂ ਕਿ ਜਿਹੜੇ ਅਧਿਆਪਕ ਅੱਜ 39 ਦਿਨ ਹੋ ਗਏ ਪਟਿਆਲੇ ਵਿਖੇ ਪੱਕਾ ਮੋਰਚੇ 'ਤੇ ਬੈਠੇ ਹੋਏ, ਉਹਨਾਂ ਦੀ ਮੰਗ ਇਹ ਆ ਕਿ ਸਾਡੀ ਗੱਲ ਸੁਣੀ ਜਾਵੇ। ਸਾਡੀਆਂ ਤਨਖਾਹਾਂ 'ਚ 75% ਕਟੌਤੀ ਕਰਨ ਦੀ ਥਾਂ 'ਤੇ ਜਿਹੜੇ ਸਾਡੇ ਜ਼ਿਲ੍ਹੇ ਦੇ ਲੀਡਰ ਨੇ ਉਹਨੇ ਚੋਣਾਂ ਸਮੇਂ ਸਾਡੇ ਨਾਲ ਇਹ ਵਾਅਦੇ ਸੀ ਕੀਤੇ ਸੀ ਵੀ ਤੁਹਾਡੀਆਂ ਤਨਖਾਹਾਂ ਘਟਾਵਾਂਗੇ ਅਸੀਂ ਵਧਾਵਾਂਗੇ। ਅਸੀਂ ਤਾਂ ਆਸ ਕਰਦੇ ਵੀ ਇਹ ਸਰਕਾਰ ਸਾਰੇ ਕੱਚੇ ਅਧਿਆਪਕਾਂ ਨੂੰ, ਉਹ ਭਾਵੇਂ SSA ਦੇ ਹੋਣ, ਕੰਪਿਊਟਰ ਟੀਚਰ ਹੋਣ, ਸਿੱਖਿਆ ਪ੍ਰੋਵਾਈਡਰ ਹੋਣ, ਸਾਰਿਆਂ ਨੂੰ ਪੂਰੇ ਗ੍ਰੇਡਾਂ 'ਤੇ ਰੈਗੂਲਰ ਕਰੇਗੀ। ਸਰਕਾਰ ਜਿਹੜੀ ਸਾਡੇ ਨਾਲ ਚੋਣਾਂ 'ਚ ਇਹ ਵਾਅਦਾ ਕੀਤਾ ਸੀ, ਆਉਂਦੇ ਸਾਰ ਕਹਿੰਦੇ ਅਸੀਂ ਪੇ ਕਮਿਸ਼ਨ ਦੇਵਾਂਗੇ, DA ਦੇ ਕਿੱਤਾਂ ਦੇਵਾਂਗੇ, ਪਰ ਸਰਕਾਰ ਸਿਰਫ ਖਜ਼ਾਨੇ ਖਾਲੀ ਹੋਣ ਦਾ ਰੋਣਾ ਰੋਂਦੀ ਆ। ਇਹ ਖਜ਼ਾਨਾ ਪੰਜਾਬ ਦੇ ਅਧਿਆਪਕਾਂ ਨੇ ਖਾਲੀ ਨਹੀਂ ਕੀਤਾ, ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੇ ਖਾਲੀ ਨਹੀਂ ਕੀਤਾ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਰਕਾਰ ਅਧਿਆਪਕਾਂ ਦੀਆਂ ਜਿਹੜੀਆਂ ਮੰਗਾਂ, ਜਿਹੜੇ ਜਨਰਲ ਮੰਗਾਂ, ਉਹ ਪੂਰੀਆਂ ਕਰੇ ਅਤੇ ਜਿਹੜੇ ਆਗੂ ਸੰਘਰਸ਼ਾਂ ਦੇ ਵਿੱਚ ਮੋਹਰੀ ਰੋਲ ਨਿਭਾ ਰਹੇ ਆ ਉਹਨਾਂ ਨੂੰ ਕਦੀ ਮਾਨਸੇ ਬਦਲਿਆ ਜਾ ਰਿਹਾ, ਮਾਨਸੇ ਵਾਲੇ ਨੂੰ ਗੁਰਦਾਸਪੁਰ ਬਦਲਿਆ ਜਾ ਰਿਹਾ, ਅਸੀਂ ਉਹਦੀ ਸਖ਼ਤ ਨਿੰਦਾ ਕਰਦੇ ਹਾਂ ਅਤੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਇਹਨਾਂ ਬਦਲੀਆਂ ਮੋਤੀ ਨਾਲ ਪੰਜਾਬ ਦੇ ਅਧਿਆਪਕ ਜਿਹੜੇ ਡਰਨ ਵਾਲੇ ਨੇ, ਪੰਜਾਬ ਦੇ ਅਧਿਆਪਕਾਂ ਦੇ ਨਾਲ ਪੂਰੇ ਪੰਜਾਬ ਦੇ ਆਮ ਲੋਕ ਖੜ੍ਹੇ ਆ ਅਤੇ ਇਹ ਜੰਗ ਜਿਹੜੀ ਅਸੀਂ ਜ਼ਰੂਰ ਜਿੱਤਾਂਗੇ। ਦੇਖੋ ਸਾਡਾ ਸਟੈਪ ਇਹ ਗੱਲ ਕਲੀਅਰ ਹੈ ਕਿ ਕਰੋ ਜਾਂ ਮਰੋ ਦੀ ਅਸੀਂ ਲੜਾਈ ਲੜ ਰਹੇ ਹਾਂ। ਕੱਲ੍ਹ ਵੀ ਸਾਡੇ ਬੰਦਿਆਂ ਅਤੇ ਸੁਨੀਲ ਜਾਖੜ ਦਾ ਜਿਹੜੇ ਸਾਡੇ ਇੱਥੋਂ ਦੇ MP ਨੇ ਉਹਦੇ ਘਰ ਅੱਗੇ ਪ੍ਰਦਰਸ਼ਨ ਕੀਤਾ ਅਤੇ 5 ਅਧਿਆਪਕਾਂ ਦੇ ਪਰਚੇ ਹੋਏ ਨੇ ਅਤੇ 30 ਬੰਦਿਆਂ ਦੇ ਉੱਤੇ ਹੋਰ ਅਨਨੋਨ ਦੇ ਪਰਚੇ ਕੀਤੇ ਨੇ। ਇਹ ਜਿੰਨੇ ਮਰਜ਼ੀ ਪਰਚੇ ਪੜਨ, ਜਿੰਨੇ ਮਰਜ਼ੀ ਬੰਦੇ ਮੁਅੱਤਲ ਕਰ ਲੈਣ, ਜੋ ਕਰਨ ਕਰ ਲੈਣ, ਪੰਜਾਬ ਦੇ ਅਧਿਆਪਕ ਜਿਹੜੇ ਆਪਣੀਆਂ ਮੰਗਾਂ ਜੋ ਜੈਨੂਇਨ ਮੰਗਾਂ ਨੇ ਉਹ ਤੋਂ ਪਿੱਛੋਂ ਨਹੀਂ ਹਟਣਾ। ਅੱਜ ਅਸੀਂ ਸਾਡਾ ਜਿਹੜਾ ਲਗਾਤਾਰ ਸਾਰੇ ਪੰਜਾਬ 'ਚ ਕਾਂਗਰਸ ਦੇ ਜਿਹੜੇ MLA ਨੇ ਹਾਰੇ ਨੇ ਜਿੱਤੇ ਨੇ ਉਹਨਾਂ ਨੂੰ ਮੰਗ ਪੱਤਰ ਦੇਣਾ ਸੀ, ਉਹਨਾਂ ਦੇ ਘਰਾਂ ਨੂੰ ਚਿਤਾਉਣਾ ਸੀ ਕਿ ਤੁਸੀਂ ਚੋਣਾਂ 'ਚ ਵਾਅਦੇ ਕੀਤੇ ਨੇ। 18 ਤਰੀਕ ਨੂੰ ਅਸੀਂ ਸਾਰਾ ਜਿਹੜਾ ਮਾਝਾ ਦੁਆਬਾ ਉਹ ਸਿੱਖਿਆ ਮੰਤਰੀ ਸੋਨੀ ਦੇ ਅੰਮ੍ਰਿਤਸਰ ਜਿਹੜਾ ਹਲਕਾ ਹੈ ਉਹ 'ਚ ਮਾਰਚ ਕਰਨਾ, ਹਜ਼ਾਰਾਂ ਦੀ ਤਾਦਾਦ 'ਚ ਕਿਸਾਨ ਮਜ਼ਦੂਰ ਮੁਲਾਜ਼ਮ ਵਿਦਿਆਰਥੀ ਇਕੱਠੇ ਹੋ ਕੇ ਇਹਨਾਂ ਦਾ ਵਿਰੋਧ ਅਸੀਂ ਕਰਾਂਗੇ ਅਤੇ 18 ਨੂੰ ਅੰਮ੍ਰਿਤਸਰ ਰੈਲੀ ਹੋ ਰਹੀ ਹੈ, 18 ਨੂੰ ਹੀ ਸਾਰਾ ਮਾਲਵਾ ਅਤੇ ਰਿਆੜਕੀ ਪਟਿਆਲਾ ਮੋਹਾਲੀ ਤੱਕ ਦੇ ਲੋਕ ਜਿਹੜੇ ਨੇ ਉਹ ਸਾਰੇ ਬਠਿੰਡੇ ਜਿਹੜੇ ਆ ਵਿੱਤ ਮੰਤਰੀ ਮਨਪ੍ਰੀਤ ਬਾਦਲ ਹੈ ਉਹਦੇ ਘਰਾਂ ਨੂੰ ਮਾਰਚ ਕਰਨਗੇ। ਚੋਣ ਜਿਹੜੀਆਂ ਇਹ ਸਾਡੀਆਂ ਡਿਊਟੀਆਂ ਲਾਈਆਂ ਜਾਣਗੀਆਂ, ਅਸੀਂ ਚੋਣ ਡਿਊਟੀਆਂ ਨਹੀਂ ਕਰਾਂਗੇ। ਅਸੀਂ ਚੋਣ ਕਮਿਸ਼ਨ ਨੂੰ ਇੱਕ ਪੱਤਰ ਲਿਖਾਂਗੇ ਕਿ ਅਸੀਂ, ਇਹਨਾਂ ਨੇ ਕਿਹਾ ਕਿ ਅਸੀਂ ਸੁਸਾਇਟੀਆਂ ਦੇ ਹਾਂ, ਅਗਰ ਸੁਸਾਇਟੀਆਂ ਦੇ ਹਾਂ ਇਟ ਮੀਨਸ ਕਿ ਸਾਡੀ ਜਿਹੜੀ ਡਿਊਟੀ ਨਹੀਂ ਬਣਦੀ, ਉੱਥੇ ਸਾਡੀਆਂ ਡਿਊਟੀਆਂ ਲਾਉਂਦੇ ਆ ਕਿ ਇਹ ਰੈਗੂਲਰ ਕੀਤਾ, ਤਾਂ ਕਰਕੇ ਸਾਡੀਆਂ ਡਿਊਟੀਆਂ ਲਾਈ ਜਾਂਦੀਆਂ, ਇਹਦਾ ਅਸੀਂ ਵਿਰੋਧ ਕਰਾਂਗੇ। ਸਰ, 6 ਮਹੀਨਿਆਂ ਤੋਂ ਸਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਇੱਕ ਤਾਂ ਉਹਨਾਂ ਨੇ ਕਿਹਾ ਦੇ ਸਾਡੀ 65% ਜਿਹੜੀ ਸਾਡੀ ਤਨਖਾਹ ਕਟੌਤੀ ਪਈ ਆ, ਅਸੀਂ ਲੋਨ ਲਏ ਹੋਏ ਆ, ਘਰਾਂ ਦੇ ਖਰਚ, ਅਸੀਂ ਸਾਰਾ ਘਰ ਦਾ ਖਰਚ ਜਿਹੜਾ ਤੁਹਾਨੂੰ ਪਤਾ ਹੈ ਕਿ ਲੇਡੀਜ਼ ਹੀ ਕਰਦੀਆਂ ਆ, ਸਕੂਲ ਜਾਣਾ ਆ, ਪੈਟਰੋਲ ਪਵਾਉਣਾ, ਇੱਥੋਂ ਤੱਕ ਸਾਡੇ ਕੋਲ ਪੈਟਰੋਲ ਦੇ ਪੈਸੇ ਵੀ ਨਹੀਂ ਆ, ਅਸੀਂ ਉਧਾਰ ਚੁੱਕ ਚੁੱਕ ਕੇ ਲੋਕਾਂ ਕੋਲ ਆਪਣਾ ਖਰਚਾ ਕਰ ਰਹੇ ਹਾਂ। ਬਟਾਲਾ ਤੋਂ ਜਤਿੰਦਰ ਕੁੰਡਲ ਦੀ ਰਿਪੋਰਟ। ਤੁਸੀਂ ਦੇਖ ਰਹੇ ਹੋ ਸਾਂਝ ਟੀਵੀ ਨਿਊਜ਼ ਪੋਰਟਲ।